बीते दिन ही पंजाब सरकार वालों सूबे दियां पंचायतों नूं भंग करन दे आदेश जारी कर दिते गए सन अते इस नूं लै के पिंडां विच प्रबंधक लगाउण दे आदेश दिते गए सन, जिस दे चलदिआं बहुत सारे पिंडां विच प्रबंधक लगा दिते गए सन। अते इस सारे मामले नूं लै के सरपंच यूनियन जिहड़े आ हाई कोर्ट पहुंचियां, हाई कोर्ट दा दरवाजा खड़काया तां हाई कोर्ट विच फटकार लगी पंजाब सरकार नूं, तां पंजाब सरकार ने फैसला आने तो पहला ही, हाई कोर्ट का फैसला आने तो पहला ही अपना पंचायतां भंग करने वाला फैसला जिहड़ा वापस ले लिया। तो इस दे संबंधी असी सरपंचां नाल गलबात करते हैं, तो सरपंच यूनियन के प्रधान तो जानते हैं कि वो इस फैसले को किवें देखते हैं। हेलो जी। हाँ जी हाँ जी सरपंच साहब, स्वागत है जी तुहाडा रोजाना लोकनाथ टीवी ते। जी धन्यवाद जी। जी प्रधान साहब, किवें देखते हो कि पंजाब सरकार ने पहला नोटिफिकेशन जारी कर दिता है कि पंचायतां भंग कर दित्तिया जाण, इत्थों तक कि पिंडां विच प्रबंधक लगा दिते, पर यह हाई कोर्ट च मामला पहुंचा, हाई कोर्ट का जिहड़ा अज फैसला आना सीगा उस तो पहला ही सरकार ने यू टर्न लिया, किवें देखते हो इस नूं? यह बहुत धक्का होया सी जी पिंडां दे पंचायतां नाल, क्योंकि पिंडां दे विच कम चल रहे सन ते 6 महीने पहला भंग पंचायतां कर दित्तियां ते सारी पंचायत यूनियन ते बाकी पोलिटिकल पार्टियां ने कोर्ट दा रुख कीता। दो तीन बारी बहस होई है जी इहते ते बखरे बखरे पटीशनां ते इहनां सरकार दे कोई भी जवाब नहीं थी, क्योंकि जिहड़ी धारा इहनां ने दसी थी 29 उहदे राही इह पंचायतां भंग नहीं कर सकदे सन समय तो पहला, क्योंकि वह सिर्फ जिहड़ी धारा थी वह सिर्फ एक पंचायत वास्ते थी ते इन्होंने सारे पंजाब दीआं पंचायतां बिना मतलब तो बिना कानून तो डिक्टेटरशाही नाल भंग कीतियां दीआं ते हुण इन्होंने पहला ही वह नोटिफिकेशन जिहड़ा तोड़न दा कीता ती इन्होंने वापस लै लिया जी। 2 बजे अज सुनवाई है दोबारा ते बाकी केस ते सुनवाई 2 बजे होनी है जी। जी प्रधान जी, किवें देखते हो कि सरकार वालों ये खदशा जताया गया कि भी बहुत बड़ा गबन हो सकता पंचायती जमीन का, जिहड़ा पैसा आना उस विच गबन हो सकता, एक किहो जिहा जिहड़ा सरकार का फैसला सीगा कि सारियां पंचायतां इदा कर दियां? ये तो जी एक हासोहीन मतलब फैसला थी, मतलब कहना थी इन्हों का कि हुण पहला असी तकरीबन पंचायतों च 50 लाख तो लैके 90 लाख तक असी पिंडां च काम करा चुके हैं, पिछे सानू ग्रांटां भी मिलियां ने, वित्त कमिशन दे पैसे भी साढ़े कोले आए ने ते उहनां दे जेई साहब उह मिणतियां गिणतियां करके सारा जूसी बणदे ने। ਇਹ ਹੁਣ 1000 ਦਾ ਅੰਕੜਾ ਦਿੰਦੇ ਤੇ ਵੀ 1000 ਕਰੋੜ ਪਿਆ ਜੀ, ਇਹ ਇੱਧਰ ਉੱਧਰ ਖੁਰਦ ਬੁਰਦ ਕਰ ਦੇਣਗੇ, ਇਹ ਭਲਾ ਕਿਵੇਂ ਸੰਭਵ ਹੋ ਸਕਦਾ ਵੀ ਇਹ ਹੁਣ ਜੇ 1000 ਕਰੋੜ ਨੂੰ ਆਪਾਂ ਸਾਰੀਆਂ ਪੰਚਾਇਤਾਂ ਤੇ ਵੰਡੀਏ ਜੀ ਤੇ 7.5 ਲੱਖ ਰੁਪਇਆ ਪਰ ਪੰਚਾਇਤ ਬਣਦਾ, ਅਸੀਂ 7.5 ਲੱਖ ਚੋਂ ਕੀ ਖਾ ਲਾਂਗੇ ਜਿਹੜੇ ਅਸੀਂ 90 ਲੱਖ ਪਹਿਲਾਂ 90 ਲੱਖ ਕਰੋੜ ਰੁਪਇਆ ਅਸੀਂ ਪਿੰਡਾਂ ਤੇ ਲਾਈ ਬੈਠੇ ਹਾਂ। ਇਹ ਤਾਂ ਇਹਨਾਂ ਦਾ ਇੱਕ ਨਾ ਉਹੀ ਬਹਾਨਾ ਬਣਾ ਕੇ ਸਾਨੂੰ ਅਸਲ ਮੇ ਇਹ ਸਰਕਾਰ ਆਪਣੇ ਸਰਪੰਚ ਨਹੀਂ ਸਮਝਦੀ, ਪਰ ਇਹਨਾਂ ਨੂੰ ਪਤਾ ਵੀ ਅਸੀਂ ਪੋਲੀਟੀਕਲ ਤੌਰ ਤੇ ਅਸੀਂ ਕਿਸੇ ਨਿਸ਼ਾਨ ਤੇ ਨਹੀਂ ਲੜਦੇ, ਸਾਰੇ ਪਿੰਡ ਦੀ ਪੰਚਾਇਤ ਹੁੰਦੀ ਹੈ ਤੇ ਸਾਰੇ ਸਰਕਾਰਾਂ ਨਾਲ ਸਰਪੰਚ ਪੰਚਾਇਤ ਨੇ ਚੱਲਣਾ ਹੁੰਦਾ, ਸਾਰੇ ਅਫਸਰਾਂ ਦੀ ਆਓ ਭਗਤ ਕਰਦੇ ਹਾਂ ਅਸੀਂ, ਅਸੀਂ ਉਹਨਾਂ ਦਾ ਕੰਮ ਦਾ ਸਾਥ ਦਿੰਦੇ ਹਾਂ ਜੀ। ਜੀ ਸਰਪੰਚ ਸਾਹਿਬ, ਅਜਿਹਾ ਕਿਉਂ ਲੱਗਿਆ ਸਰਕਾਰ ਨੂੰ ਕਿ ਵੀ ਪਹਿਲਾਂ ਹੀ ਜਿਹੜੀ ਆ ਭੰਗ ਕਰ ਦਿੱਤੀ ਜਾਣ, ਕੋਈ ਤਰ੍ਹਾਂ ਤਿਆਰੀ ਨਹੀਂ ਹੈਗੀ, ਅੱਜ ਪਿੰਡਾਂ ਵਿੱਚ ਵਾਰਡਬੰਦੀ ਤੱਕ ਨਹੀਂ ਬਣੀ, ਪਰ ਸਰਕਾਰ ਨੇ ਪਹਿਲਾਂ ਹੀ ਇਹ ਫੈਸਲਾ ਲੈ ਲਿਆ? ਅਤੇ ਦੂਜੀ ਗੱਲ, ਕੀ ਅਜਿਹਾ ਕਰਕੇ ਜਿਹੜੇ ਆਪ ਦੇ ਲੀਡਰ ਨੇ ਉਹ ਆਪਣੇ ਨਾਲ ਜੋੜਨਾ ਚਾਹੁੰਦੇ ਸੀਗੇ ਸਰਪੰਚਾਂ ਨੂੰ? ਹਾਂ ਜੀ, ਇਹ ਗੱਲ ਬਿਲਕੁਲ ਸਪਸ਼ਟ ਹੈ ਜੀ, ਕਿਉਂਕਿ ਜਦ ਇਹ ਨੋਟੀਫਿਕੇਸ਼ਨ ਤੋੜੀ ਤੇ ਆਪਣੇ ਸੈਕਟਰੀਆਂ ਨੂੰ ਜਈਆਂ ਨੂੰ ਬੀਡੀਓ ਸਾਹਿਬ ਨੂੰ ਇਹਨਾਂ ਨੇ ਹਦਾਇਤਾਂ ਕੀਤੀਆਂ ਕਿ ਤੁਸੀਂ ਨਾ ਇਹ ਜਿਹੜੇ ਪਿੰਡਾਂ ਚ ਵਲੰਟੀਅਰ ਨੇ ਇਹਨਾਂ ਦੇ ਉਹ ਸੈਕਟਰੀਆਂ ਨੂੰ ਸਮਝਾਏ ਗਏ ਵੀ ਇਹਨਾਂ ਤੋਂ ਬਿਨਾਂ ਕੰਮ ਨਹੀਂ ਕਰਨਾ, ਸਾਰੇ ਇਹ ਪਿੰਡਾਂ ਚ ਲਾਗੂ ਵੀ ਹੋ ਗਿਆ ਸੀ ਕਿ ਇਹਨਾਂ ਦੇ ਵਲੰਟੀਅਰ ਕੰਮ ਜਾ ਕੇ ਦੇਖ ਰੇਖ ਕਰਨ ਤੇ ਸੈਕਟਰੀਆਂ ਨੂੰ ਕਹਿੰਦੇ ਵੀ ਇਹ ਕੰਮ ਕਰੋ ਤੇ ਇਹ ਕਿਉਂਕਿ ਜਿਹੜੀ ਗੱਲ ਆ ਅਸਲ ਗੱਲ ਤਾਂ ਇਹ ਆ ਨਾ ਵੀ ਇਹਨਾਂ ਕੋਲੇ ਪੰਜਾਬ ਚ ਕੋਈ ਵੀ ਜੋ ਕੈਂਡੀਡੇਟ ਸਰਪੰਚੀਆਂ ਪੰਚੀਆਂ ਵਾਸਤੇ ਹੈ ਨੀ, ਕਿਉਂਕਿ ਇਹਨਾਂ ਦਾ ਕੈਰੇਕਟਰ ਨਹੀਂ, ਉਹ ਤਾਂ ਇੱਕ ਮਤਲਬ ਜਿਹੜਾ ਬਦਲਾਅ ਵਾਲੇ ਚੱਕਰ ਜੇ ਵੋਟਾਂ ਪੈ ਗਈਆਂ ਤੀਆਂ, ਇਹ ਬਸ ਆਪਣੇ ਵਲੰਟੀਅਰ ਨੂੰ 6 ਮਹੀਨੇ ਤਕੜਾ ਕਰਨ ਵਾਸਤੇ ਵੀ ਉਹਨਾਂ ਦੇ ਰਾਹੀਂ ਕੰਮ ਕਰਾ ਕੇ ਇਲੈਕਸ਼ਨ ਲੜਾਉਣਾ ਚਾਹੁੰਦੇ ਤੇ ਉਹ ਇਹਨਾਂ ਨੂੰ ਵਾਪਸ ਲੈਣਾ ਪੈ ਗਿਆ ਤੇ
कोर्ट का बहुत बहुत धन्यवाद ते वकीलों ने साड्या ने बहुत वधिया मतलब उत्थे अपना पक्ष पेश कीता है। जी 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 असी अक्सर देखते हैं कि पिंडा विच बहुत सारा जिहड़ा सरपंच दे कहे ते समान भी आ जांदा है क्योंकि कई बार ग्रांट हले जिहड़ी आ उह किस्तां विच पैणी हुंदी आ पर सरपंच पहलां भी जिहड़ा समान गरिया दिंदा ते कम शुरू करवा दिंदा क्योंकि पिंडा विच दे लोक जिहड़े गेड़े मारी जांदे आ सरपंच दे घर ते तां अजिहे सरपंचां ते किन्ना कु प्रभाव पैणा सी जेकर जे सरकार ने फैसला वापस ना लिया हुंदा। तकरीबन जी हर सरपंच ने कम तोड़िया होया सी जी ते तकरीबन 10-15 लख रुपया हर एक सरपंच की देनदारी जिहड़ियां भी जिन्हां तों भी असीं समान चक्किया सी उहदे उहनां दी रहिंदी सी क्योंकि हुण सारे सरपंचां सारे पिंडां च इह कम जोर शोर नाल चल रिहा सी क्योंकि तां हुंदा ही है भी असीं कम शुरू करदे आं असीं आपदे रसूक नाल जां जिहड़े भी साडा मेल मिलाप है असीं उहनां तों समान चकदे आं फोन मारदे आं ते उह समान भेजी जांदे ने ਤੇ ਉਹ ਬਿੱਲ ਵਗੈਰਾ ਜਿਹੜੇ ਹੁੰਦੇ ਨੇ ਉਹ ਲਾਸਟ ਚ ਜਾ ਕੇ ਅਸੀਂ ਲੈਨੇ ਆ। ਇਹ ਤਾਂ ਹੈ ਨੀ ਵੀ ਕਿ ਅਸੀਂ 200 ਫੁੱਟ ਰੇਤਾ ਮੰਗਾ ਲਿਆ ਤੇ ਉਹਨਾਂ ਨੇ 200 ਫੁੱਟ ਦਾ ਬਿੱਲ ਕੱਟਤਾ। ਇਹਨਾਂ ਨੇ ਸਾਨੂੰ ਬਹੁਤ ਹੀ ਇਹੋ ਜਿਹੀ ਸਥਿਤੀ ਚ ਮਤਲਬ ਪਾਤਾ ਸੀ ਕਿ ਅਸੀਂ ਨਾ ਮਤਲਬ ਘਰੋਂ ਨਿਕਲਣ ਵਾਲਾ ਵੀ ਔਖਾ ਹੋ ਗਿਆ ਸੀ ਕਿਉਂਕਿ ਉਹ ਸਾਰੇ ਜਿਹੜੇ ਏਜੰਸੀਆਂ ਦੀਆਂ ਜਿਹਨਾਂ ਤੋਂ ਅਸੀਂ ਸਮਾਨ ਚੱਕਿਆ ਗਿਆ ਉਹ ਸਾਰੀ ਇਸ ਗੱਲ ਡਰ ਗਏ ਤੇ ਵੀ ਸਾਡੇ ਪੈਸੇ ਹੁਣ ਫਸ ਗਏ ਸਰਪੰਚ ਵੀ ਉਸ ਮਾਮਲੇ ਚ ਫਸ ਗਏ ਜੀ। ਇਹ ਤਾਂ ਇਹਨਾਂ ਦਾ ਨਜਾਇਜ਼ ਬਿਲਕੁਲ ਫੈਸਲਾ ਸੀ ਜੀ। ਜੀ ਜਿਵੇਂ ਅਸੀਂ ਦੇਖਦੇ ਹਾਂ ਕਿ ਪਿੰਡਾਂ ਵਿੱਚ ਬਹੁਤ ਜ਼ਿਆਦਾ ਸਰਪੰਚ ਪਿਛਲੀ ਵਾਰ ਵਾਲੇ ਸਰਪੰਚ ਵੀ ਚੁਣੇ ਜਾਂਦੇ ਆ ਕਿਉਂਕਿ ਉਹ ਲੋਕਾਂ ਦਾ ਡਟ ਕੇ ਸਾਥ ਦਿੰਦੇ ਆ ਕਿਉਂਕਿ ਕੋਰੋਨਾ ਕਾਲ ਦੇਖਿਆ ਸੀ ਕੋਰੋਨਾ ਕਾਲ ਵਿੱਚ ਸਰਪੰਚਾਂ ਨੇ ਖੁਦ ਅੱਗੇ ਆ ਕੇ ਲੋਕਾਂ ਦੀ ਬਾਂਹ ਫੜੀ ਸਰਕਾਰਾਂ ਵੱਲੋਂ ਦਾਅਵੇ ਠੁੱਕੇ ਗਏ ਕਿ ਅਸੀਂ ਜ਼ਮੀਨੀ ਪੱਧਰ 'ਤੇ ਕੰਮ ਕਰਿਆ ਪਰ ਹੁਣ ਵੀ ਉਹੀ ਸਥਿਤੀ ਬਣੀ ਹੋਈ ਹੈ ਬਹੁਤੇ ਪਿੰਡਾਂ ਵਿੱਚ ਤਾਂ ਉਹ ਪਿਛਲੇ ਸਰਪੰਚ 'ਤੇ ਹੀ ਡੋਰੀਆਂ ਪਾਈਆਂ ਜਾ ਰਹੀਆਂ ਲੋਕਾਂ ਵੱਲੋਂ ਕੀ ਉਹੀ ਖਦਸ਼ਾ ਸੀ ਸਰਕਾਰ ਨੂੰ ਕਿ ਪਹਿਲਾਂ ਵਾਲੇ ਸਰਪੰਚ ਨਾ ਬਣ ਜਾਣ। ਬਿਲਕੁਲ ਜੀ ਹੁਣ ਇਹਨਾਂ ਕੋਲ ਤੁਹਾਨੂੰ ਪਹਿਲਾਂ ਵੀ ਮੈਂ ਬੇਨਤੀ ਕਰੀ ਹੈ ਵੀ ਇਹਨਾਂ ਕੋਲੇ ਕੋਈ ਕੈਂਡੀਡੇਟ ਨਹੀਂ ਹੈ ਯੋਗ ਹੈਗਾ ਵੀ ਇਹ ਤਾਂ ਬਸ ਇਹਨਾਂ ਨੂੰ ਖਾਸਾ ਹੀ ਇਹ ਹੈ ਵੀ ਸਾਨੂੰ ਕਿਉਂਕਿ ਪਾਰਟੀ ਦੀ ਇਹਨਾਂ ਦੀ ਪੂਰੀ ਬਦਨਾਮੀ ਹੋ ਚੁੱਕੀ ਹੈ ਹਰ ਇੱਕ ਫੈਸਲੇ ਤੇ ਇਹਨਾਂ ਦੀ ਫਜੀਅਤ ਹੋ ਚੁੱਕੀ ਹੈ। ਇਹ ਇਹਨਾਂ ਦੇ ਸਰਪੰਚ ਬਣਨ ਦਾ ਕੋਈ ਚਾਂਸ ਹੈ ਨੀ। ਇਹ ਹੱਥ ਪੈਰ ਇਸ ਤਰ੍ਹਾਂ ਹੀ ਮਾਰਦੇ ਨੇ ਵੀ ਅਸੀਂ ਕਿਵੇਂ ਨਾ ਕਿਵੇਂ ਆਪਣੇ ਸਰਪੰਚ ਪਿੰਡਾਂ ਵਿੱਚ ਬਣਾ ਦਈਏ। ਜੀ ਬਹੁਤ ਬਹੁਤ ਧੰਨਵਾਦ ਜੀ। ਓਕੇ ਧੰਨਵਾਦ। ਸੋ ਪਟਿਆਲਾ ਦਿਹਾਤੀ ਤੋਂ ਪ੍ਰਧਾਨ ਸਨ ਸਰਪੰਚ ਯੂਨੀਅਨ ਦੇ ਅਜੈਬ ਸਿੰਘ ਜਿਨ੍ਹਾਂ ਨੇ ਕਿਹਾ ਹੈ ਕਿ ਸਰਕਾਰ ਜਿਹੜਾ ਧੱਕੇ ਨਾਲ ਆਪਣੇ ਸਰਪੰਚ ਥੋਪਣਾ ਚਾਹੁੰਦੀ ਸੀ। ਇੱਥੋਂ ਤੱਕ ਕਿ ਇੱਕ ਦਿਲਚਸਪ ਗੱਲ ਇਹ ਵੀ ਹੈ ਕਿ ਪਿੰਡਾਂ ਵਿੱਚ ਸਰਕਾਰ ਦੇ ਯਾਨੀ ਕਿ ਮੰਤਰੀਆਂ ਦੇ ਜਿਹੜੇ ਨੇੜਲੇ ਬੰਦੇ ਸੀਗੇ ਵਿਧਾਇਕਾਂ ਦੇ ਨੇੜਲੇ ਬੰਦੇ ਸੀਗੇ ਪ੍ਰਬੰਧਕਾਂ ਦੇ ਨਾਲ ਉਹ ਵੀ ਜੋੜ ਦਿੱਤੇ ਸੀਗੇ ਕਿ ਇਹ ਕੰਮ ਕਰਵਾਉਣਗੇ ਪਿੰਡਾਂ 'ਚ। ਸੋ ਐਡੀ ਵੱਡੀ ਜਿਹੜੀ ਗੇਮ ਖੇਡੀ ਜਾ ਰਹੀ ਸੀ ਪਰ ਉਸ 'ਤੇ ਸਾਰਾ ਮਾਮਲਾ ਜਿਹੜਾ ਮੁੜ ਪੰਜਾਬ ਸਰਕਾਰ 'ਤੇ ਹੀ ਭਾਰੂ ਪੈ ਗਿਆ ਜਦੋਂ ਇਹ ਸਾਰਾ ਮਾਮਲਾ ਹਾਈ ਕੋਰਟ 'ਚ ਪਹੁੰਚਿਆ। ਹਾਲਾਂਕਿ ਹਾਈ ਕੋਰਟ ਦਾ ਵਿੱਚ ਇਹ ਫੈਸਲਾ ਜਿਹੜਾ ਹਲੇ ਵਿਚਾਰ ਅਧੀਨ ਆ ਕਿ ਕੁਝ ਸਮੇਂ ਤੱਕ ਇਸ 'ਤੇ ਫੈਸਲਾ ਆਉਣ ਵਾਲਾ ਤਾਂ ਇਸ ਦੇ ਚੱਲਦਿਆਂ ਸਰਕਾਰ ਦਾ ਆਪਣੇ ਪੈਰਾਂ 'ਤੇ ਆਪ ਜਿਹੜਾ ਕੁਹਾੜਾ ਮਾਰਨ ਵਾਲੀ ਗੱਲ ਹੋ ਜਾਂਦੀ ਹੈ ਉਹ ਵੱਜਦਾ ਨਜ਼ਰ ਆ ਰਿਹਾ ਕਿਉਂਕਿ ਸਰਕਾਰ ਵੱਲੋਂ ਪਹਿਲਾਂ ਨੋਟੀਫਿਕੇਸ਼ਨ ਤੱਕ ਜਾਰੀ ਕਰ ਦਿੱਤਾ ਗਿਆ ਹਾਲੇ ਪਿੰਡਾਂ ਵਿੱਚ ਕਿਸੇ ਤਰ੍ਹਾਂ ਦੀ ਵੋਟਰ ਸੂਚੀਆਂ ਤਿਆਰ ਨਹੀਂ ਹੋਈਆਂ ਵਾਰਡਬੰਦੀ ਤਿਆਰ ਨਹੀਂ ਹੋਈ ਪਰ ਉਸ ਤੋਂ ਪਹਿਲਾਂ ਸਰਪੰਚਾਂ ਦੀਆਂ ਜਿਹੜੀਆਂ ਪੰਚਾਇਤਾਂ ਜਿਹੜੀਆਂ ਭੰਗ ਕਰ ਦਿੱਤੀਆਂ ਗਈਆਂ ਜਿਸ ਕਰਕੇ ਸਾਰਾ ਮਾਮਲਾ ਹਾਈ ਕੋਰਟ ਪਹੁੰਚਿਆ ਅਤੇ ਉੱਥੇ ਹੀ ਸਰਪੰਚਾਂ ਦਾ ਬਹੁਤ ਸਾਰਾ ਪੈਸਾ ਹਾਲੇ ਵੀ ਜਿਹੜਾ ਪੰਚਾਇਤੀ ਵਿਭਾਗ ਕੰਨੀ ਖੜਾ ਹੈ ਜਿਸ ਕਰਕੇ ਇਹ ਬਹੁਤ ਵੱਡੀ ਅਹਿਮੀਅਤ ਗੱਲ ਸੀਗੀ ਕਿ ਇੰਨੀ ਜਲਦੀ ਜਿਹੜਾ ਸਰਕਾਰ ਵੱਲੋਂ ਪੰਚਾਇਤਾਂ ਭੰਗ ਕਰ ਦਿੱਤੀਆਂ ਗਈਆਂ ਅਤੇ ਜਿੱਥੇ ਇੱਕ ਪਾਸੇ ਸਰਕਾਰ ਦਾਅਵਾ ਠੋਕਦੀ ਆ ਕਿ ਅਸੀਂ ਚੁਣੇ ਹੋਏ ਨੁਮਾਇੰਦੇ ਹਾਂ 92 ਵਿਧਾਇਕ ਚੁਣੇ ਹੋਏ ਹਾਂ ਤਾਂ ਦੂਜੇ ਪਾਸੇ ਹਾਈ ਕੋਰਟ ਨੇ ਵੀ ਇਹੀ ਠੋਕਵਾਂ ਜਵਾਬ ਦਿੱਤਾ ਜਾਂ ਫਟਕਾਰ ਲਗਾਈ ਹੈ ਸਰਕਾਰ ਨੂੰ ਕਿ ਇਹ ਵੀ ਚੁਣੇ ਹੋਏ ਨੁਮਾਇੰਦੇ ਨੇ ਪਿੰਡਾਂ ਦੇ ਚੁਣੇ ਹੋਈਆਂ ਪੰਚਾਇਤਾਂ ਨੇ ਤਾਂ ਤੁਸੀਂ ਇਹਨਾਂ ਨੂੰ ਕਿਵੇਂ ਭੰਗ ਕਰ ਸਕਦੇ ਹੋ। ਤਾਂ ਇਸ ਫੈਸਲੇ ਨਾਲ ਤੁਹਾਡੀ ਕੀ ਰਾਏ ਹੈ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਕਮੈਂਟ ਬਾਕਸ 'ਚ ਆਪਣੀ ਜ਼ਰੂਰ ਰਾਏ ਸਾਂਝੀ ਕਰਿਓ। ਹੋਰ ਜਾਣਕਾਰੀ ਲਈ ਜੁੜੇ ਰਹੋ ਰੋਜ਼ਾਨਾ ਲੋਕਨਾਥ ਟੀਵੀ ਨਾਲ।